ब्रेक ला साड़ी ब्रेक लग जाए। अच्छा झाड़ी आ चाहिए अपना मर्जी चाड़ दे
ਉਹ ਹੈ ਪਾਰਟਿਕੂਲਰ ਉਹ ਟੱਪਾਂ ਤੇ ਪਾਣ ਕਰੋ। ਬਾਡੀ ਨਾ ਜਾ ਤੂੰ ਇੰਜ ਕਰ ਨਹੀਂ ਉਹ ਫੜ ਜਾ ਨਾਲ ਭਾਈ ਉਹ ਕੀ ਕਰਦੇ ਪਏ ਹੋ ਉਹ ਅਗਲਾ ਬਚਾ ਤੇ ਆਪਣਾ ਆਪ ਇੱਕ ਫੋਕਸ ਕਰਦੇ ਆ ਪੂਰਾ ਪਰ ਗਿਆ ਨਹੀਂ ਲੱਗ ਨਹੀਂ ਗਿਆ ਇਹ ਕੀ ਗੱਲ ਕਰਦਾ ਨਹੀਂ ਕਰਦਾ ਸਾਰਾ